ਹਰਲੀ ਤੈਨੂੰ ਸਾਡੇ ਫਲੈਂਕਸ ਤੋਂ ਤਾਂ ਕੋਈ ਪ੍ਰੋਬਲਮ ਨਹੀਂ ਹੈ ਨਾ, ਤੂੰ ਸਾਨੂੰ ਵੱਖਰਾ ਪਾਵੇ ਕਰ ਦੇ, ਪਰ ਸਾਡਾ ਜਿਹੜਾ ਪਿਆਰ ਹੈ ਨਾ ਉਹ ਕਦੇ ਖਤਮ ਨਹੀਂ ਕਰ ਸਕਦੇ। ਇਹ ਸਭ ਕਿੱਦਾਂ ਹੋ ਸਕਦਾ ਹੈ? ਮੇਰੀਆਂ ਅੱਖਾਂ ਧੋਖਾ ਕਿੱਦਾਂ ਖਾ ਸਕਦੀਆਂ ਨੇ? ਤੂੰ ਬਸ ਸੁਣਿਆ ਹੈ, ਪਰ ਤੂੰ ਅੱਖਾਂ ਨਾਲ ਤਾਂ ਕੁਝ ਦੇਖਿਆ ਹੀ ਨਹੀਂ, ਤੇ ਜਿੰਨਾ ਤੂੰ ਸੁਣਿਆ ਹੈ ਉਹਦੇ ਚ ਤੇਰੇ ਕੰਨ ਵਿੱਚ ਧੋਖਾ ਖਾ ਗਏ। ਬਹੁਤੀ ਨਾ ਚਲਾਕ ਨਾ ਬਣ, ਸਾਡੇ ਆਉਣ ਤੋਂ ਪਹਿਲਾਂ ਉਹਨੂੰ ਪਜਾ ਦਿੱਤਾ ਸੀ ਨਾ ਇੱਥੋਂ, ਤੇ ਹੁਣ ਤੁਸੀਂ ਦੋਨੋਂ ਭੋਲੇ ਬਣ ਰਹੇ ਹੋ। ਪਰ ਕੋਈ ਨਹੀਂ, ਅੱਜ ਤੂੰ ਜਿੱਤੀ ਹੈ, ਪਰ ਜਦ ਮੈਨੂੰ ਮੌਕਾ ਮਿਲਿਆ ਨਾ ਮੈਂ ਤੈਨੂੰ ਛੱਡਾਂਗੀ ਨਹੀਂ। ਧਿਆਨ ਨਾਲ ਹਰਲੀ, ਧਿਆਨ ਨਾਲ, ਕਿਤੇ ਏਦਾਂ ਨਾ ਹੋਵੇ ਜਿਹੜਾ ਖੱਡਾ ਤੂੰ ਸਾਡੇ ਵਾਸਤੇ ਖੋਦਿਆ ਉਸ ਖੱਡੇ ਦੇ ਵਿੱਚ ਉਹ ਆਪ ਹੀ ਗਿਰ ਜਾਵੇ। ਇਸ ਘਰ ਦੀ ਹਰ ਮੁਸ਼ਕਲ ਦੀ ਜੜ੍ਹ ਹਰਲੀਨ ਹੈ, ਅਤੇ ਜੇ ਹਰਲੀਨ ਨੂੰ ਇੱਕ ਘਰੋਂ ਕੱਢ ਦਿੱਤਾ ਜਾਵੇ ਨਾ ਤਾਂ ਯੁਵਰਾਜ ਅਤੇ ਸਰਗਨ ਹਮੇਸ਼ਾ ਲਈ ਇੱਕ ਹੋ ਜਾਣਗੇ। ਪਾਪਾ ਜੀ, ਸਰਗੁਣ ਪੁੱਤ, ਪੁੱਤ ਮੈਨੂੰ ਮਾਫ ਕਰੀ, ਹਜਿੰਦਰ ਹਮੇਸ਼ਾ ਤੇਰੀ ਬੇਇੱਜ਼ਤੀ ਕਰਦੀ ਰਹਿੰਦੀ ਹੈ ਤੇ ਪੁੱਤ ਮੈਂ ਕੁਛ ਕਰ ਹੀ ਨਹੀਂ ਪਾਉਂਦਾ। ਨਹੀਂ ਨਹੀਂ ਪਾਪਾ ਜੀ, ਤੁਸੀਂ ਪਲੀਜ਼ ਏਦਾਂ ਨਾ ਬੋਲੋ ਕੁਛ ਵੀ। ਤੁਸੀਂ ਅੱਜ ਤੱਕ ਮੇਰੇ ਲਈ ਉਹ ਕੀਤਾ ਜੋ ਮੇਰੇ ਪਿਤਾ ਨੇ ਵੀ ਨਹੀਂ ਕੀਤਾ। ਖੈਰ ਤੁਸੀਂ ਆ ਸਾਰੀਆਂ ਗੱਲਾਂ ਛੱਡੋ, ਤੁਸੀਂ ਆਪਣਾ ਦੱਸੋ, ਤੁਸੀਂ ਜ਼ਰਾ ਵੀ ਆਪਣਾ ਖਿਆਲ ਨਹੀਂ ਰੱਖਦੇ ਪਾਪਾ ਜੀ। ਹੁਣ ਮੈਂ ਕੀ ਕੀਤਾ ਪੁੱਤ? ਉਹ ਪਾਪਾ ਜੀ, ਤੁਸੀਂ ਆਪਣੀ ਸਿਹਤ ਦਾ ਖਿਆਲ ਕਿਉਂ ਨਹੀਂ ਰੱਖਦੇ? ਨਾਲੇ ਜਦੋਂ ਤੋਂ ਤੁਹਾਡੀ ਇੱਕ ਦੀ ਆਪਣੇ ਸਹੁਰੇ ਘਰ ਵਾਪਸ ਚਲੀ ਗਏ ਉਦੋਂ ਤੋਂ ਤਾਂ ਤੁਸੀਂ ਆਪਣਾ ਖਿਆਲ ਰੱਖਣਾ ਹੀ ਬੰਦ ਕਰ ਦਿੱਤਾ। ਜੇ ਮੇਰੀ ਇੱਕ ਧੀ ਸਹੁਰੇ ਘਰ ਚਲੀ ਗਈ ਨਾ ਤਾਂ ਦੂਜੀ ਮੈਨੂੰ ਰੱਬ ਨੇ ਨੂੰਹ ਦੇ ਰੂਪ ਵਿੱਚ ਦੇ ਵੀ ਤਾਂ ਦਿੱਤੀ ਹੈ। ਤਾਂ ਫਿਰ ਪਾਪਾ ਜੀ, ਤੁਸੀਂ ਆਪਣੀ ਇਸ ਧੀ ਦੀ ਗੱਲ ਮੰਨੋ। ਮੈਂ ਨਾ ਆਪਣੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਮੈਂ ਤੁਹਾਡੇ ਪੈਰਾਂ ਤੇ ਚੱਲਦੇ ਹੋਏ ਵੇਖਣਾ ਚਾਹੁੰਦੀ ਹਾਂ, ਤੇ ਇਸ ਕਰਕੇ ਮੇਰੇ ਇਕੱਲਿਆਂ ਦੀ ਕੋਸ਼ਿਸ਼ ਨਾਲ ਕੁਛ ਨਹੀਂ ਹੋ ਸਕਦਾ ਪਾਪਾ ਜੀ, ਤੁਹਾਨੂੰ ਵੀ ਤਾਂ ਕੋਸ਼ਿਸ਼ ਕਰਨੀ ਪਏਗੀ ਨਾ। ਜੇ ਤਾਂ ਤੂੰ ਕਹੇਗੀ ਮੈਂ ਕਰਾਂਗਾ ਪੁੱਤ। ਪਾਪਾ ਜੀ, ਦਰਦ ਤਾਂ ਨਹੀਂ ਹੋ ਰਿਹਾ? ਦਰਦ ਪੈਰ ਚ ਨਹੀਂ, ਦਿਲ ਚ ਹੋ ਰਿਹਾ। ਤੈਨੂੰ ਤੇ ਯੁਵਰਾਜ ਨੂੰ ਏਦਾਂ ਰਹਿੰਦੇ ਵੇਖ ਕੇ ਸਰਗੁਣ ਪੁੱਤ, ਤੂੰ ਤਾਂ ਹਰ ਮੁਸ਼ਕਿਲ ਦਾ ਹੱਲ ਲੱਭ ਲੈਂਦੀ ਹੈ। ਫਿਰ ਪੁੱਤ ਤੂੰ ਛੇਤੀ ਛੇਤੀ ਹਰਲੀਨ ਦੇ ਲਈ ਕੋਈ ਚੰਗਾ ਜਿਹਾ ਮੁੰਡਾ ਲੱਭ, ਤਾਂ ਜੋ ਉਸਨੂੰ
विदा कर दिए। जो तक हरली एस कर विच रहेगी ना तेरी ते युवराज दी जिंदगी नू ग्रहण लग्या ही रहेगा पुत। ओ पापा जी तुसी क्यों फिकर करी जाने हो, रब ने सारे ले किसे ना किसे नू तो बनाए ही है ना, हरलीन वास्ते भी कोई मुंडा बनाया ही होएगा जो उन्हें बहुत प्यार करता होएगा, या फिर हरलीन उन्हें बहुत प्यार करती होएगी क्या करेगी, हो सकता है वो मुंडा हरलीन नू लभ रहा होवे। पाजी इस कुड़ी नू वेख्या तुसी किते? नहीं सर। जां इस दे बारे कुछ भी जानदे होवो? नहीं नहीं मैं पहली बार देख रहा इस कुड़ी नू। पाजी इस कुड़ी नू वेख्या किते? पाजी पाजी हाँ जी इस कुड़ी नू वेख्या तुसी किते? हरलीन केड़ी दुनिया च जाके लुक गई है तू, तू मैनू अपनी दुनिया मानदी सी ते मेरी दुनिया तबाह कर दित्ती, मेरे नाल प्यार करके मैनू ही धोखा दे दिता ते इत्थे आके अपनी नवी दुनिया बना ली, पर मैं तेनू लब के ही रहांगा हरलीन। मैं तेनू किसे होर दा नहीं होण दऊंगा, तू मेरी सी ते मेरी ही रहेंगी। हरलीन नू कौन प्यार करता होएगा, जे कोई करता भी होएगा ना तो बड़ा बदकिस्मत होएगा। बाकी जे तू कह रही है ना रब तेरी जरूर सुनेगा पुत। किसका फोन है पुत? ओ पापा जी मेरी फ्रेंड का फोन है, मैं गल करके आनी। हाँ हाँ पुत जा तू। हेलो हाँ जी दीदी बोलो। सरगुन मम्मी जी मैनू डीएनए टेस्ट करवाने लिए हॉस्पिटल लेके जा रहे ने। की हे तुसी की कह रहे हो दी? दीदी तुसी बिल्कुल भी फिकर ना करो, भावे डीएनए टेस्ट हो जावे पर सच तो यही है ना कि ये बच्चा हरमनवीर जी का ही है। पता नहीं सरगुन मैनू ना बड़ी अजीब जी घबराहट हो रही है, कुछ ठीक जहा नहीं लग रहा। दी तुसी बिल्कुल ना घबराओ, मैं हॉस्पिटल पहुंच दिया हूने निकल दिया। बस सरगुन बस मम्मी नु पता नहीं लगना चाहिए, नहीं तो बहुत वड्डा पंगा खड़ा हो जाएगा। बीबी जी नु कुछ पता नहीं लगेगा। कुछ नहीं पता लगेगा, मैं आ रही हूं बस। ए सरगुन किस बारे गल कर रही है कि बीबी जी नु पता नहीं लगेगा? मेनू एदा पीछा करना पड़ेगा। मेरी फुल कित्थे गई? इत्थे तां खड़ी कीती सी। मम्मी नूं पुछदा। मम्मी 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 कमाल है, वो मेरी बुलटी नहीं मिल रही, बड़ी देर तक लभ रहा उन्हूं, तुहानूं थोड़ा आइडिया है? यूवी मैनूं किद्दां पता होएगा? तेरी बुलेट है।
तेरे अलावा और कौन लेके जा सकता है? जाते आना देख जाके। वही तो मम्मी, वही तो मैं सोच रहा कि इन्नी किधर छिम्मत है ये जो मेरी बुलेट चोरी कर ले। हजिंदर पठल का घर है, इतने चोर पैर पान तो बिना पहला 10 बार सोचेंगे। यूवी तू ही कितने छड़ आया होएगा या किसी ने दित्ती होएगी? ओ जा, जाके हरलीन या सरगुन पूछ, उन्होंने किसी ने भेजा ना होवे काम ते। सरगुन जी, हो सरगुन जी लेके गए होने, मन उन्होंने चेक करता कर है क्या नहीं है, जगर कर नहीं होएंगे ना तो यदा मतलब सरगुन जी लेके गए होने। सरगुन जी, सरगुन जी, हरलीन ऐ कैसे चले गए? सरगुन जी, सरगुन जी, हरलीन पाजी, पाजी तुसी इस कुड़ी नू वेख्या किते? नहीं पाजी, असी नहीं देख्या। इस दे बारे कुछ भी जान दे हो? हरलीन, मेरे इन्ना दिनों की मेहनत अज पूरी होगी। अज मैनू कन्फर्म हो गया कि हरलीन इसे शहर ते इसे इलाके च है। हुण मैं उसनू छेती लभ लांगा। हुण साडा मिलना ज़्यादा दूर नहीं है हरलीन। हरलीन, हरलीन तो रुक, इत्थे बैठ, मैं डॉक्टर नू मिल के आनी हूं। रूप दीदी, सरगुन चंगा होया सरगुन तू आ गई, मेरा मन सच्ची बहुत ज्यादा घबरा रहा। रिलैक्स दीदी, तुसी शांत रहो, ये सब दे विच घबराने लई कोई गल ही नहीं है, तुसी प्लीज ना घबराओ। इन्हां दोवां च हुण कीहड़ी डिस्कशन हो रही है ते रूप, रूप दे चेहरे दा रंग क्यों उड़िया होया? तू अपनी चलाकियां तो बाज नहीं आएंगी ना, तू ही इहनूं इत्थे बुलाया ना, तुही दस्या होना कि असी इत्थे डीएनए टेस्ट करान आए हां। डीएनए टेस्ट? आंटी जी, मैं इत्थे आके गलती कीती है कि रूप दीदी नूं इत्थे साथ दी लोड़ है, इस करके मैं इन्हां दा साथ देने वास्ते इत्थे आ गई। डॉक्टर ने रूप नाम दी पेशेंट नू डीएनए टेस्ट लाए बुलाया है। अच्छा जी, आ रही है, चल तू चल मेरे नाल।
ਰਜਿੰਦਰ ਨੇ ਸਾਫ ਸਾਫ ਕਿਹਾ ਸੀ ਕਿ ਉਹਦੀ ਕੁੜੀ ਦਾ ਡੀਐਨਏ ਟੈਸਟ ਨਹੀਂ ਹੋਣਾ ਚਾਹੀਦਾ। ਜੇ ਬਿਮਲਾ ਉਹਦੀ ਇਹ ਸ਼ਰਤ ਮੰਨੇਗੀ ਤਾਂ ਹੀ ਉਹ ਰੂਪ ਨੂੰ ਬਿਮਲਾ ਦੇ ਘਰ ਜਾਣ ਦਏਗੀ। ਪਰ ਇੱਥੇ ਦਾ ਕੁਝ ਹੋਰ ਹੀ ਚੱਲ ਰਿਹਾ। ਇਹਦਾ ਮਤਲਬ ਉਸ ਦਿਨ ਸਰਗੁਣ ਨੇ ਝੂਠ ਕਿਹਾ ਸੀ ਸਭ ਨੂੰ, ਹੁਣ ਆਏਗਾ ਮਜ਼ਾ। ਸਰਗੁਣ ਤੂੰ ਮੇਰੇ ਤੋਂ ਨਾ ਬਚਣ ਤੋਂ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਪਰ ਮੈਨੂੰ ਕੋਈ ਨਾ ਕੋਈ ਮੌਕਾ ਮਿਲ ਹੀ ਜਾਂਦਾ ਤੈਨੂੰ ਹੈਰਾਨ ਦਾ। ਹੁਣੇ ਤੈਨੂੰ ਮਜ਼ਾ ਚੁਕਾਨੀ ਆ, ਹੁਣੇ ਇਹ ਤਾਜ਼ੀ ਤਾਜ਼ੀ ਖਬਰ ਹਜਿੰਦਰ ਤੱਕ ਪਹੁੰਚਾਨੀ ਆ। ਹਰਲੀਨ ਦਾ ਫੋਨ? ਹਾਂ ਹਰਲੀਨ ਬੋਲ। ਆਂਟੀ ਜੀ, ਮੈਂ ਨਾ ਤੁਹਾਨੂੰ ਬਹੁਤ ਜ਼ਰੂਰੀ ਗੱਲ ਦੱਸਣੀ ਹੈ। ਜੋ ਗੱਲ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਨਾ, ਉਹ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜੂਗੀ। ਹਰਲੀਨ ਗੱਲਾਂ ਨਾ ਘੁਮਾ, ਸਿੱਧੀ ਸਿੱਧੀ ਗੱਲ ਦੱਸ, ਹੈ ਕੀ? ਸਰਗੁਣ ਨੇ ਇੱਥੇ ਹਸਪੀਟਲ ਆਈਏ, ਉਹ ਵੀ ਰੂਪ ਦੀਦੀ ਦਾ ਡੀਐਨਏ ਟੈਸਟ ਕਰਵਾਉਣ ਦੇ ਲਈ। ਕੀ ਡੀਐਨਏ ਟੈਸਟ? ਦੇਖ ਹਰਲੀਨ, ਜੇ ਇਸ ਵਾਰ ਵੀ ਤੇਰੀ ਗੱਲ ਗਲਤ ਨਿਕਲੀ ਨਾ ਤਾਂ। ਆਂਟੀ ਜੀ 100% ਹੈ, ਇਹ ਗੱਲ ਸੱਚ ਹੈ। ਮੈਂ ਹਸਪੀਟਲ ਹੀ ਹਾਂ, ਤੁਸੀਂ ਵੀ ਛੇਤੀ ਆ ਜਾਓ। ਆਂਟੀ ਜੀ ਬਸ ਇਹ ਖਬਰ ਨਾ ਯੁਵਰਾਜ ਤੇ ਅੰਕਲ ਜੀ ਤੱਕ ਨਾ ਪਹੁੰਚੇ, ਕਿਉਂਕਿ ਜੇ ਉਹਨਾਂ ਨੂੰ ਪਤਾ ਲੱਗਿਆ ਨਾ ਉਹ ਸਰਗੁਣ ਨੂੰ ਖਬਰ ਦੇ ਦੇਣਗੇ ਤੇ ਉਹ ਫਿਰ ਅਲਰਟ ਹੋ ਜੂਗੀ। ਜੇ ਇਹ ਸੱਚ ਨਿਕਲਿਆ ਨਾ ਤਾਂ ਅੱਜ ਸਰਗੁਣ ਦਾ ਇਸ ਘਰ ਦੇ ਵਿੱਚ ਆਖਰੀ ਦਿਨ ਹੋਏਗਾ। ਠੀਕ ਹੈ, ਮੈਂ ਆ ਰਹੀ ਹਾਂ। ਮੰਮੀ ਕੀ ਹੋਇਆ? ਮੇਰਾ ਮਤਲਬ ਹੈ ਤੁਸੀਂ ਇੰਨੇ ਗੁੱਸੇ 'ਚ ਕਿੱਥੇ ਜਾ ਰਹੇ ਹੋ? ਨਹੀਂ, ਇਹਨੂੰ ਮੈਂ ਕੁਝ ਨਹੀਂ ਦੱਸ ਸਕਦੀ। ਕੁਛ ਨਹੀਂ, ਬਸ ਤੂੰ ਮੇਰਾ ਇੱਕ ਕੰਮ ਕਰ, ਮੈਨੂੰ ਹਸਪੀਟਲ ਲੈ ਚੱਲ ਜਲਦੀ। ਹਸਪੀਟਲ? ਹਸਪੀਟਲ ਕਿਉਂ ਮੰਮੀ, ਸਭ ਠੀਕ ਹੈ? ਹਾਂ ਯੂਵੀ, ਸਭ ਠੀਕ ਹੈ, ਬਸ ਤੂੰ ਮੈਨੂੰ ਹਸਪੀਟਲ ਲੈ ਚੱਲ। ਚੱਲ ਕੱਢ ਆਪਣੀ ਗੱਡੀ। ਸਰਗੁਣ ਜੀ ਵੀ ਕਰਨੀ ਹੈ ਤੇ ਮੰਮੀ ਵੀ ਅਜੀਬ ਜਿਹਾ ਬਿਹੇਵ ਕਰ ਰਹੇ ਨੇ, ਇੱਕਦਮ ਇਹਨਾਂ ਨੇ ਹੁਣ ਹਸਪਤਾਲ ਕਿਉਂ ਜਾਣਾ ਹੈ? ਪਰ ਮੰਮੀ ਮੇਰੇ ਕੋਲ ਤਾਂ ਫਿਲਹਾਲ ਬੁਲਟ ਹੀ ਨਹੀਂ ਹੈ ਨਾ। ਅੱਛਾ, ਗੱਡੀ ਹੈ, ਚਲਾਣੀ ਆਉਂਦੀ ਹੈ ਨਾ? ਹਾਂ ਮੰਮੀ। ਚੱਲ ਫਿਰ ਗੱਡੀ ਕੱਢ। ਮੰਮੀ ਪਰ ਹੋਇਆ ਕੀ, ਤੁਹਾਡੀ ਤਬੀਅਤ ਨਹੀਂ ਖਰਾਬ? ਤੈਨੂੰ ਜੋ ਕਿਹਾ ਨਾ ਉਹ ਕਰ, ਬਾਰ ਬਾਰ ਤੇਰੇ ਸਵਾਲਾਂ ਦਾ ਜਵਾਬ ਦੇਣ ਦਾ ਟਾਈਮ ਨਹੀਂ ਹੈ ਮੇਰੇ ਕੋਲ। ਚੱਲ ਚੱਲ ਹੁਣ। ਹਾਂ ਮੰਮੀ। ਮੈਂ ਇੱਦਾਂ ਕਰਦੀ ਹਾਂ, ਯੁਵਰਾਜ ਨੂੰ ਫੋਨ ਕਰਕੇ ਦੱਸਦੀ ਹਾਂ। ਕਿਹਦਾ ਫੋਨ ਹੈ ਯੂਵੀ? ਉਹ ਮੰਮੀ ਦਰਅਸਲ ਸਰਗੁਣ ਜੀ ਦਾ ਫੋਨ ਆ ਰਿਹਾ। ਫੋਨ ਕੱਟ, ਹੁਣੇ ਦੇ ਹੁਣੇ ਫੋਨ ਕੱਟ, ਕੋਈ ਲੋੜ ਨਹੀਂ ਉਹਦਾ ਫੋਨ ਚੁੱਕਣ ਦੀ। ਅਜੇ ਬੰਦ ਕਰ ਫੋਨ। ਠੀਕ ਹੈ ਮੰਮੀ। ਇਹ ਕੀ, ਯੁਵਰਾਜ ਨੇ ਮੇਰਾ ਫੋਨ ਕਿਉਂ ਕੱਟ ਦਿੱਤਾ? ਉਦਾਂ ਤਾਂ ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ, ਪਰ ਜਦ ਵੀ ਕੋਈ ਐਮਰਜੈਂਸੀ ਹੁੰਦੀ ਹੈ ਨਾ ਫੋਨ ਹੀ ਨਹੀਂ ਚੱਕਦਾ। ਇੱਦਾਂ ਕਰਦੀ ਹਾਂ, ਦੁਬਾਰਾ ਫੋਨ ਕਰਕੇ ਵੇਖਦੀ ਹਾਂ। ਸਰਗੁਣ ਜੀ ਬਾਰ ਬਾਰ ਕਾਲ ਕਰ ਰਹੇ ਨੇ, ਆਖਰ ਕੀ ਗੱਲ ਹੋ ਸਕਦੀ ਹੈ? ਹੈ ਫੇਰ ਕੱਟ ਦਿੱਤਾ? ਇਹ ਕੀ ਹੋ ਰਿਹਾ, ਇਹਨਾਂ ਮੇਰਾ ਫੋਨ ਦੋ ਵਾਰ ਕਿਉਂ ਕੱਟ ਦਿੱਤਾ? ਦੋ ਵਾਰ ਫੋਨ ਕਰਨ ਤੋਂ ਬਾਅਦ ਤੈਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਜ਼ਰੂਰ ਕੋਈ ਨਾ ਕੋਈ ਐਮਰਜੈਂਸੀ ਹੋਏਗੀ। ਕੀ ਗੱਲ ਹੋ ਸਕਦੀ ਹੈ, ਜਿਹੜਾ ਯੁਵਰਾਜ ਮੇਰਾ ਫੋਨ ਨਹੀਂ ਚੱਕਦਾ ਪਿਆ।
एक काम कर दिया, मैसेज करके दस दिनी हाँ कित्थे की हो रहा है। युवराज प्लीज छेती छेती मेरा मैसेज पढ़ ते मैनू जल्दी फोन कर।